हेलो एवरीवन, वेलकम बैक टू अवर चैनल। तुहाडा स्वागत है जी साडे चैनल ते। अज असी बना रहे हैं देसी घ्यो। इस वास्ते असी दो टिक्कियां बटर दियां लईयां ने, जिहड़ियां 500-500 ग्राम दियां ने। ते इंदे नाल ही असी एक पैन लिया है, जिहड़ा साडे कोल काफ़ी हैवी पैन है, क्योंकि लाइट जिहड़ा पैन है उंदे विच तुसी देसी घ्यो जे बनाओगे तां कई वारी तुहाडा देसी घ्यो सड़ सकदा है। सो हमेशा पैन लवो जिस दा थल्ला थोड़ा जिहा पारा हो। इस नूं असीं कट के पैन दे विच पा दांगे ते वैरी लो हीट ते असीं पहलां इहनूं मेल्ट करांगे। हैलो एवरीवन, टुडे इज वी मेकिंग ए घी फ्रॉम बटर विच आई हैव अ टू ब्लॉक्स 500 ग्राम ईच एंड आई एम गोइंग टू कट दैट लाइक यू नो इन स्मॉल पीसेस एंड जस्ट गोइंग टू पुट इट इन द पैन। द पैन यू वांट दैट्स गोइंग टू बी रियली हैवी पैन, यू कांट हैव अ लाइट पैन अदरवाइज यू कैन बर्न द घी। सो let it start cutting the butter and then put it in the pan and just do it on the very low heat till it butter melt. ਜੀ ਅਸੀਂ ਬਟਰ ਨੂੰ ਛੋਟਾ ਛੋਟਾ ਕੱਟ ਕੇ ਅਤੇ ਪੈਨ ਵਿੱਚ ਪਾ ਲਿਆ। ਹੁਣ ਬਟਰ ਸਾਡਾ ਮੈਲਟ ਹੋਣਾ ਸ਼ੁਰੂ ਹੋ ਗਿਆ ਅਤੇ ਅਸੀਂ ਬਿਲਕੁਲ ਲੋ ਹੀਟ ਰੱਖੀ ਹੋਈ ਹੈ। ਅਸੀਂ ਲੋ ਹੀਟ 'ਤੇ ਹੀ ਇਹਨੂੰ ਮੈਲਟ ਕਰਾਂਗੇ। ਨਾਓ ਆ ਪੁੱਟ ਦ ਬਟਰ ਇਨ ਅ ਸਮਾਲ ਪੀਸਿਸ and I put it in the pan. I just put it in very low heat and I'm going to melt that on very low heat till it's melt. That's you have to be checked on the butter sometimes, like you know it start bubbling, so just stay with the where you are and then when it start boiling then you can leave it on the low heat. ਹਾਂਜੀ, ਹੁਣ ਸਾਰਾ ਬਟਰ ਸਾਡਾ ਮੈਲਟ ਹੋ ਗਿਆ ਹੈ ਅਤੇ ਇਹਨੂੰ ਵੈਰੀ ਲੋ ਹੀਟ 'ਤੇ ਅਸੀਂ ਰੱਖ ਦੇਵਾਂਗੇ ਅਤੇ ਇਹਨੂੰ ਨਾਲ ਅਸੀਂ ਵਿੱਚ ਵਿੱਚ ਚੈੱਕ ਵੀ ਕਰਦੇ ਰਵਾਂਗੇ। ਪਰ ਇਹਨੂੰ ਅਸੀਂ ਕਵਰ ਨਹੀਂ ਕਰਨਾ, ਕਿਉਂਕਿ ਜਦੋਂ ਅਸੀਂ ਇਹਨੂੰ ਕਵਰ ਕਰ ਦਾਂਗੇ ਤਾਂ ਇਹ ਸਾਰਾ ਉੱਬਲ ਕੇ ਬਾਹਰ ਆ ਸਕਦਾ, ਇਸ ਲਈ ਇਹਨੂੰ ਪਲੀਜ਼ ਕਵਰ ਨਹੀਂ ਕਰਨਾ, ਵੈਰੀ ਲੋ ਹੀਟ 'ਤੇ ਰੱਖਣਾ। ਨਾਓ ਮਾਈ ਬਟਰ ਇਜ਼ ਮੈਲਟ ਐਂਡ ਸਟਾਰਟ ਬਬਲਿੰਗ ਨਾਓ। ਆਈ ਜਸਟ ਪੁੱਟ ਇਟ ਔਨ ਵੈਰੀ ਲੋ ਹੀਟ, ਯੂ ਡੋਂਟ ਨੀਡ ਟੂ ਕਵਰ ਵਿਦ ਦ ਪੈਨ ਵਿਦ ਦ ਲਿਡ, ਸੋ ਜਸਟ ਲੈਟ ਇਟ ਕੁਕਡ the pans open and then keep checking in between, but always make sure your heat is really really low. ਹਾਂਜੀ, ਆਲਮੋਸਟ 20 ਮਿੰਟਸ ਹੋ ਚੁੱਕੇ ਨੇ ਲੋ ਹੀਟ 'ਤੇ ਘਿਓ ਬਣਦੇ ਨੂੰ, ਅਤੇ ਅਸੀਂ ਇਹਨੂੰ ਸਪੂਨ ਦੇ ਨਾਲ ਹਟਾ ਕੇ ਦੇਖਾਂਗੇ। ਪਰ ਹਾਲੇ ਸਾਡੇ ਪੂਰੀ ਤਰ੍ਹਾਂ ਬਣਿਆ ਨਹੀਂ, ਕਿਉਂਕਿ ਇਹਦੇ ਵਿੱਚ ਸਾਨੂੰ ਨੀਚੇ ਬੈਠੀ ਹੋਈ ਲੱਸੀ ਨਜ਼ਰ ਆ ਰਹੀ ਹੈ। Now it's almost 20 minutes and if I check it like with the spoon, it's still not made and we need maybe another 10 to 15 minutes before is everything done. Hanji, hun approximately 45 minutes ho gaye ne, time to vadh kat vi lag sakda hai kyunki to depend karda hai tode gas te heat te assi enu ਹਿਲਾ ਕੇ ਦੇਖਦੇ ਹਾਂ ਸਪੂਨ ਦੇ ਨਾਲ, ਕਿਉਂਕਿ ਉੱਪਰੋਂ ਜਿਹੜਾ ਅਸੀਂ ਦੇਖ ਰਹੇ ਹਾਂ ਅਤੇ ਉੱਪਰੋਂ ਕਲਰ ਚੇਂਜ ਹੋ ਗਿਆ ਅਤੇ ਸਾਨੂੰ ਲੱਗ ਰਿਹਾ ਕਿ ਸਾਡਾ ਘਿਓ ਬਣ ਗਿਆ ਹੈ। ਹਾਂਜੀ, ਹੁਣ ਇਹਨੂੰ ਅਸੀਂ ਬੰਦ ਕਰ ਦਾਂਗੇ ਅਤੇ ਅਸੀਂ ਇਹਨੂੰ ਮੂਵ ਕਰ ਦਾਂਗੇ ਦੂਜੇ ਕੁੱਕਰ 'ਤੇ। ਨਾਓ ਇਸ ਆਲਮੋਸਟ 45 ਮਿੰਟਸ ਐਂਡ ਦ ਟੋਪ ਆਫ ਦ ਘੀ ਦ ਕਲਰ ਇਜ਼ ਚੇਂਜ ਐਂਡ ਨਾਓ ਇਫ ਵੀ ਚੈੱਕ ਇਟ ਵਿਦ ਦ ਸਪੂਨ and we can say it's almost ready. Now we're going to switch the heat off and put the pan on the other cooker and let it cool down. When it's like at room temperature, then you can strain in the glass jar or glass dish. Hanji, hun sada kyo taiyar hai te assi inu kach de jar de vich ya kach de dish de vich strain kar lenne ha. Now the ghee is ready, so it's only room temperature. Now we're going to strain it in the glass dish. You can put in the glass jar or glass dish.
ਅਸੀਂ ਇਹਨੂੰ ਇੱਕ ਗਲਾਸ ਦੀ ਡਿਸ਼ ਵਿੱਚ ਪਾ ਲਿਆ ਆ। ਇਹਨੂੰ ਅਸੀਂ ਰੂਮ ਟੈਂਪਰੇਚਰ ਤੇ ਰੱਖ ਦਵਾਂਗੇ ਜਿੰਨੀ ਦੇਰ ਤੱਕ ਇਹ ਠੰਡਾ ਹੋ ਰਿਹਾ। ਜਦੋਂ ਇਹ ਠੰਡਾ ਹੋ ਗਿਆ ਤੇ ਤੁਹਾਨੂੰ ਅਸੀਂ ਫਾਈਨਲ ਰਿਜ਼ਲਟ ਦਿਖਾਵਾਂਗੇ ਕਿ ਇਹ ਫਾਈਨ ਮਤਲਬ ਠੰਡਾ ਠੰਡਾ ਹੋ ਕੇ ਕਿਸ ਤਰ੍ਹਾਂ ਦਾ ਲੱਗਦਾ ਹੈ। ਨਾਓ ਆ ਜਸਟ ਸਟ੍ਰੇਨ ਗੀ ਇਨ ਏ ਗਲਾਸ ਡਿਸ਼ ਐਂਡ ਆਲ ਲੀਵ ਇਟ ਇਨ ਦਾ ਰੂਮ ਟੈਂਪਰੇਚਰ ਵੈਨ ਇਟਸ ਕੂਲ ਡਾਊਨ ਐਂਡ ਆਮ ਗੋਇੰ ਟੂ ਸ਼ੋਅ ਯੂ ਦਾ ਫਾਈਨਲ ਰਿਜ਼ਲਟ। ਹਾਂਜੀ, ਆਲਮੋਸਟ 2 ਘੰਟੇ ਹੋ ਗਏ ਨੇ ਅਤੇ ਮੈਂ ਦੇਸੀ ਘਿਓ ਨੂੰ ਰੂਮ ਟੈਂਪਰੇਚਰ 'ਤੇ ਰੱਖ ਦਿੱਤਾ ਸੀ। ਹੁਣ ਇਹ ਬਿਲਕੁਲ ਸੈੱਟ ਹੋ ਚੁੱਕਾ ਹੈ ਅਤੇ ਮੈਂ ਇਸ ਨੂੰ ਲਿਡ ਲਗਾ ਕੇ ਫਰਿੱਜ ਵਿੱਚ ਰੱਖ ਦੇਵਾਂਗੀ। ਤੁਸੀਂ ਇਸ ਨੂੰ ਬਾਹਰ ਵੀ ਰੱਖ ਸਕਦੇ ਹੋ ਜੇ ਵਿੰਟਰ ਦਾ ਮੌਸਮ ਹੈ, ਅਤੇ ਐਜ਼ ਲੌਂਗ ਇਹ ਡਾਇਰੈਕਟ ਸਨਲਾਈਟ ਦੇ ਵਿੱਚ ਨਾ ਹੋਵੇ। ਜਦੋਂ ਤੁਸੀਂ ਇਹਨੂੰ ਯੂਜ਼ ਕਰਨਾ ਆ ਤਾਂ ਤੁਸੀਂ ਇਹਨੂੰ ਬਿਲਕੁਲ ਡਰਾਈ ਸਪੂਨ ਦੇ ਨਾਲ ਕੱਢਣਾ ਆ ਅਤੇ ਇਹ ਕਾਫੀ ਦੇਰ ਤੱਕ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਡਿਪੈਂਡਸ ਔਨ ਤੁਹਾਡੀ ਕੁਕਿੰਗ 'ਤੇ ਤੁਸੀਂ ਕਿੰਨਾ ਯੂਜ਼ ਕਰਨਾ ਹੈ। ਇਟਸ ਆਲਮੋਸਟ 2 ਆਵਰਸ ਆ ਪੁੱਟ ਮਾਈ ਗੀ ਔਨ ਦਾ ਰੂਮ ਟੈਂਪਰੇਚਰ ਐਂਡ ਇਟਸ ਆਲਮੋਸਟ ਸੈੱਟ ਨਾਓ। ਆਮ ਗੋਇੰ ਟੂ ਪੁੱਟ ਦਾ ਲਿਡ ਔਨ ਐਂਡ ਕੀਪ ਇਟ ਇਨ ਦਾ ਫਰਿੱਜ ਬਿਕੋਜ਼ ਇਟਸ ਅ ਹੌਟ ਵੈਦਰ ਸਟਾਰਟ। ਇਫ ਯੂ ਮੇਕਿੰਗ ਦਿਸ ਇਨ ਅ ਵਿੰਟਰ ਯੂ ਕੈਨ ਕੀਪ ਇਟ ਔਨ ਦਾ ਸ਼ੈਲਫ ਇਨ ਦਾ ਕਿਚਨ ਐਜ਼ ਲੌਂਗ ਇਜ਼ ਅਵੇ ਫਰੋਮ ਦ ਡਾਇਰੈਕਟ ਸਨਲਾਈਟ। ਵੈਨ ਯੂ ਯੂਜ਼ਿੰਗ ਇਟ ਆਲਵੇਜ਼ ਯੂਜ਼ ਦਾ ਡਰਾਈ ਸਪੂਨ ਐਂਡ ਇਫ ਯੂ ਲਾਈਕ ਮਾਈ ਮੈਥਡ ਲੈਟ ਮੀ ਨੋ ਇਨ ਦਾ ਕਮੈਂਟਸ ਐਂਡ ਯੂ ਕੈਨ ਯੂਜ਼ ਇਟ ਦਿਸ ਗੀ ਇਨ ਯੂਰ ਕੁਕਿੰਗ ਕਰੀਸ, ਬੇਕਿੰਗ ਕੇਕਸ, ਪੇਸਟਰੀਸ। And if you like this method, please like, share and subscribe. And I'm going to see you in the next day with the new recipe. And bye for now. God bless you and have a nice day.